ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਰੈਕਸ ਕਿਚਨ ਵਿੱਚ ਅੱਜ ਅਸੀਂ ਦਮ ਆਲੂ ਬਣਾਉਣ ਲੱਗੇ ਹਾਂ। ਆਲੂ ਬਣਾਉਣ ਦਾ ਜ਼ਰਾ ਮੁਖਤਲਿਫ ਅੰਦਾਜ਼ ਹੈ। ਦਮ ਆਲੂ ਬੁਨਿਆਦੀ ਤੌਰ 'ਤੇ ਕਸ਼ਮੀਰੀ ਡਿਸ਼ ਹੈ, ਲੇਕਿਨ ਅੱਜ ਅਸੀਂ ਇਹਨੂੰ ਪੰਜਾਬੀ ਸਟਾਈਲ ਵਿੱਚ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਹੀ ਮਜ਼ੇਦਾਰ ਅਤੇ ਬੜਾ ਡਿਫਰੈਂਟ ਸਟਾਈਲ ਹੈ ਇਹਦੇ ਮਸਾਲੇ ਦਾ ਵੀ ਅਤੇ ਆਲੂ ਦਾ ਵੀ। ਅਤੇ ਆਓ ਫਿਰ ਸ਼ੁਰੂ ਕਰਦੇ ਹਾਂ ਕਿ ਦਮ ਆਲੂ ਕਿਸ ਤਰ੍ਹਾਂ ਬਣਾਉਣੇ। ਆਲੂ ਜ਼ਰਾ ਛੋਟੇ ਛੋਟੇ ਲੈਣੇ। ਆਲੂਆਂ ਨੂੰ ਅੱਛੀ ਤਰ੍ਹਾਂ ਧੋ ਕੇ ਅਤੇ ਉਹਨਾਂ ਨੂੰ ਛਿੱਲ ਲੈਣਾ। ਇਸ ਤਰ੍ਹਾਂ ਆਲੂ ਸਾਰੇ ਛਿੱਲ ਲੈਣੇ ਆ। ਉਸ ਤੋਂ ਬਾਅਦ ਕਾਂਟੇ ਦੇ ਨਾਲ, ਫੋਰਕ ਦੇ ਨਾਲ ਇਸ ਤਰ੍ਹਾਂ ਇਹਦੇ ਵਿੱਚ ਸੁਰਾਖ ਕਰ ਲੈਣੇ ਆ ਤਾਂ ਕਿ ਮਸਾਲਾ ਆਲੂਆਂ ਦੇ ਵਿੱਚ ਅੰਦਰ ਤੱਕ ਜਜ਼ਬ ਹੋ ਜਾਏ। ਹੁਣ ਅਸੀਂ ਪੈਨ ਵਿੱਚ 1 ਚਮਚ ਤੇਲ ਸਰੋਂ ਦਾ ਪਾਵਾਂਗੇ। ਤੇਲ ਗਰਮ ਕਰੋ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਰਫ ਚਾਪ ਕੀਤਾ ਹੋਇਆ ਪਿਆਜ਼ ਅਤੇ ਚੰਦ ਟੁਕੜੇ ਅਦਰਕ ਦੇ ਅਤੇ 5-6 ਜਵੇ ਲਸਣ ਦੇ ਪਾ ਕੇ ਅਤੇ ਥੋੜ੍ਹਾ ਜਿਹਾ ਫਰਾਈ ਕਰਨਾ ਹੈ। ਅਤੇ ਮੇਰੇ ਚੈਨਲ ਨੂੰ ਜਿਨ੍ਹਾਂ ਦੋਸਤਾਂ ਨੇ ਹਾਲੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ ਅਤੇ ਬੜੇ ਮਿਹਰਬਾਨੀ ਸਬਸਕ੍ਰਾਈਬ ਜ਼ਰੂਰ ਕਰ ਲੈਣ। ਜ਼ਿਆਦਾ ਫਰਾਈ ਨਹੀਂ ਕਰਨਾ, ਬਸ ਥੋੜ੍ਹਾ ਜਿਹਾ ਜਦੋਂ ਪਿਆਜ਼ ਸਾਫਟ ਹੋ ਜਾਏ, ਨਰਮ ਹੋ ਜਾਏ ਅਤੇ ਬਸ ਇਹਨੂੰ ਅਲੱਗ ਬਰਤਨ ਵਿੱਚ ਕੱਢ ਲੈਣਾ ਅਤੇ ਠੰਡਾ ਹੋਣ ਵਾਸਤੇ ਰੱਖ ਦੇਣਾ। ਜਦੋਂ ਠੰਡਾ ਹੋ ਜਾਏ ਪਿਆਜ਼ ਅਤੇ ਫਿਰ ਅਸੀਂ ਇਹਦਾ ਪੇਸਟ ਬਣਾ ਕੇ ਰੱਖ ਲਵਾਂਗੇ। ਅਸੀਂ ਇਹਨੂੰ ਪੇਸਟ ਬਣਾ ਕੇ ਸ਼ਾਮਿਲ ਕਰਾਂਗੇ। ਅਤੇ ਹੁਣ ਅਸੀਂ ਦੁਬਾਰਾ ਫਰਾਈ ਪੈਨ 'ਚ ਸਰੋਂ ਦਾ ਤੇਲ ਪਾਉਂਦੇ ਹਾਂ। 3-4 ਚਮਚ ਸਰੋਂ ਦੇ ਤੇਲ ਦੇ ਪਾ ਕੇ ਉਹਨੂੰ ਗਰਮ ਕਰੋ। ਅਤੇ ਉਹਦੇ 'ਚ 1 ਚਮਚ ਜ਼ੀਰੇ ਦਾ ਅਤੇ 1-2 ਛੋਟੀਆਂ ਸਟਿੱਕਾਂ ਦਾਲਚੀਨੀ ਦੀਆਂ ਪਾ ਕੇ ਅਤੇ ਉਹਨੂੰ ਥੋੜ੍ਹਾ ਜਿਹਾ ਫਰਾਈ ਕਰ ਲਓ। ਸਾਡਾ ਜ਼ੀਰਾ ਫਰਾਈ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਦਾ ਪੇਸਟ ਸ਼ਾਮਿਲ ਕਰਾਂਗੇ ਜਿਹੜਾ ਅਸੀਂ ਪਹਿਲੇ ਬਣਾ ਕੇ ਰੱਖਿਆ ਸੀ। ਇਸ ਪੇਸਟ ਨੂੰ ਥੋੜ੍ਹੀ ਦੇਰ ਪਕਾ ਲਓ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ 1 ਛੋਟਾ ਚਮਚ ਮਿਰਚ ਦਾ ਅਤੇ ਅੱਧੀ ਚਮਚ ਹਲਦੀ ਦੀ ਅਤੇ 1 ਚਮਚ ਨਮਕ ਦਾ ਪਾ ਕੇ ਮਸਾਲੇ ਨੂੰ ਥੋੜ੍ਹਾ ਜਿਹਾ ਹੋਰ ਭੁੰਨ ਲੈਂਦੇ ਹਾਂ। ਹੁਣ ਅਸੀਂ ਇਹਦੇ 'ਚ 2 ਹਰੀਆਂ ਮਿਰਚਾਂ ਪਾ ਲੈਂਦੇ ਹਾਂ। ਅਤੇ ਨਾਲ ਇਹਦੇ 200 ਗ੍ਰਾਮ ਦਹੀਂ ਤੁਸੀਂ ਸ਼ਾਮਿਲ ਕਰ ਲਵੋ। ਦਹੀਂ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ। ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਅਤੇ ਫਿਰ ਦਹੀਂ ਨੂੰ ਸ਼ਾਮਿਲ ਕਰਨਾ ਹੈ ਤਾਂ ਕਿ ਉਹਦੀਆਂ ਖੁੱਟੀਆਂ ਖਤਮ ਹੋ ਜਾਣ। ਇੱਕ ਚਮਚ ਧਨੀਆ ਪਾਊਡਰ ਦਾ ਪਾ ਲਓ। ਹੁਣ ਇਹਦੇ 'ਚ 1 ਚਮਚ ਗਰਮ ਮਸਾਲੇ ਦਾ ਪਾ ਲਓ। ਥੋੜ੍ਹਾ ਜਿਹਾ ਹਿਲਾਓ।
ਤੇ ਦੂਸਰੀ ਸਾਈਡ ਤੇ ਅਸੀਂ ਆਲੂ ਫਰਾਈ ਕਰ ਲੈਂਦੇ ਹਾਂ। ਆਲੂ ਵੀ ਅਸੀਂ ਸਰੋਂ ਦੇ ਤੇਲ 'ਚ ਫਰਾਈ ਕਰਾਂਗੇ। ਬਰਤਨ 'ਚ ਤੇਲ ਪਾ ਕੇ ਥੋੜ੍ਹਾ ਜਿਹਾ ਗਰਮ ਕਰੋ ਤੇ ਦਰਮਿਆਨੀ ਅੱਗ ਤੇ ਅਸੀਂ ਆਲੂਆਂ ਨੂੰ ਫਰਾਈ ਕਰਨਾ ਹੈ। ਆਲੂ ਗੋਲਡਨ ਫਰਾਈ ਹੋਣੇ ਚਾਹੀਦੇ ਆ, ਬਹੁਤ ਜ਼ਿਆਦਾ ਫਰਾਈ ਨਹੀਂ ਕਰਨੇ, ਤਕਰੀਬਨ ਕੋਈ 70-80% ਫਰਾਈ ਕਰਨੇ ਆ। ਬਾਕੀ ਕਮੀ ਇਹਦੀ ਜਦੋਂ ਅਸੀਂ ਆਲੂਆਂ ਨੂੰ ਮਸਾਲੇ 'ਚ ਪਾਵਾਂਗੇ ਤੇ ਫਿਰ ਦਮ ਲਾ ਕੇ ਉਹ ਕਮੀ ਪੂਰੀ ਕਰ ਲਾਂਗੇ। ਦੂਸਰੀ ਸਾਈਡ ਤੇ ਸਾਡਾ ਮਸਾਲਾ ਵੀ ਤਿਆਰ ਹੋ ਰਿਹਾ, ਤਕਰੀਬਨ ਕਾਫੀ ਹੱਦ ਤੱਕ ਭੁੱਜ ਗਿਆ। ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਆਲੂ ਵੀ ਤਕਰੀਬਨ ਤਿਆਰ ਹੋ ਗਿਆ, ਥੋੜ੍ਹੀ ਕਸਰ ਰਹਿ ਗਈ ਹੈ। ਹੁਣ ਅਸੀਂ ਫਰਾਈ ਕੀਤੇ ਹੋਏ ਆਲੂ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਗਰਮ ਤੇਲ 'ਚੋਂ ਕੱਢ ਕੇ ਤੇ ਮਸਾਲੇ 'ਚ ਪਾ ਦਿਆਂਗੇ। ਆਲੂ ਠੰਡੇ ਨਹੀਂ ਹੋਣੇ ਚਾਹੀਦੇ। ਗਰਮ ਆਲੂ ਮਸਾਲੇ 'ਚ ਪਾ ਕੇ ਤੇ ਉਹਨੂੰ ਥੋੜ੍ਹਾ ਜਿਹਾ ਹਿਲਾਓ ਤੇ ਉਸ ਤੋਂ ਬਾਅਦ 4-5 ਮਿੰਟ ਵਾਸਤੇ ਇਹਨੂੰ ਢੱਕਣ ਦੇ ਕੇ ਦਮ ਲਗਾ ਦਿਓ। ਚਾਰ ਪੰਜ ਮਿੰਟ ਬਾਅਦ ਸਾਡੇ ਆਲੂ ਬਿਲਕੁਲ ਤਿਆਰ ਹੋ ਗਏ। ਥੋੜ੍ਹਾ ਜਿਹਾ ਹਰਾ ਧਨੀਆ ਗਾਰਨਿਸ਼ ਕਰੋ ਤੇ ਡਿਸ਼ ਆਊਟ ਕਰ ਲਓ। ਰੋਟੀ ਨਾਲ ਖਾਓ ਜਾਂ ਬੋਇਲ ਕੀਤੇ ਹੋਏ ਚਾਵਲਾਂ ਨਾਲ ਖਾਓ। ਦਮ ਆਲੂ ਬਿਲਕੁਲ ਤਿਆਰ ਹੋ ਗਏ। ਵੀਡੀਓ ਪੂਰੀ ਦੇਖਣ ਦਾ ਬਹੁਤ ਸ਼ੁਕਰੀਆ। ਅਸਲਾਮ ਵਾਲੇਕੁਮ।